ਦੇ ਆਧਾਰ ਚੀੜਾ ਦੀ ਭਾਂਤ ਵਿੱਚ ਇੱਕ ਰੁੱਖ ਨੂੰ ਕੇਲੋਂ ਜਾਂ ਕਹਿਲ ਆਖਦੇ ਹਨ ਇੱਕ ਵੇਲ ਇਸ ਪਰ ਚੜ੍ਹੀ ਹੋਈ ਸੀ ਇੱਕ ਯਾਲੀ ਵੇਲ ਤਰੋੜ ਮਰੋੜ ਧੂ ਧਾ ਕੇ ਲਾ ਰਿਹਾ ਸੀ ਜੋ ਆਪਣੇ ਹੀੜ ਨੂੰ ਪਾਵੇ ਵੇਲ ਦੀ ਯਾਲੀ ਅੱਗੇ ਮਾਨੋ ਉਸ ਵੇਲੇ ਦੀ ਪੁਕਾਰ ਇਹ ਹੈ ਹਾਏ ਨਾ ਤਰੀਕ ਸਾਨੂੰ ਹਾਏ ਵੇ ਨਾ ਮਾਰ ਖਿੱਚ ਹਾਏ ਨਾ ਵਿਛੋੜ ਗਲ ਲੱਗਿਆਂ ਨੂੰ ਪਾਪੀਆ ਹਾਏ ਨਾ ਤਣੁੱਕੇ ਮਾਰੀ ਕਿਚ ਨਾ ਫਟਕੇ ਦੇਦੇ ਵਾਰਿਆਂ ਦੀ ਲੱਗੀ ਸਾਡੀ ਤੋੜਨਾ ਸਰਾਪੀਆ ਹਾਏ ਨਾ ਬਲੁੰਦਰੀ ਵੇ ਸਕਟੀ ਨਾ ਉਤਾਰ ਪੁੰਝੇ ਸੱਜਣ ਗਲੋਂ ਟੁੱਟਿਆਂ ਹੋ ਜਾਸਾਂ ਇਕਲਾਪੀਆ ਮੇਰੇ ਹੱਡ ਤਾਣ ਨਹੀਂ ਸਕਾ ਨਾ ਖੜੋਏ ਪੈਰੀ ਖੜੀ ਸੱਜਣ ਆਸਰੇ ਹਾਂ ਅਬਲਾ ਮੈਂ ਹਮਾਪੀਆ ਪਿਆਰੇ ਨਾਂ ਵੇ ਛੋੜੀਏ ਵੇ ਮਿਲੇ ਨਾ ਨਖੇੜੀਏ ਵੇ ਆਸਰੇ ਨਾ ਤੋੜੀਏ ਵੇ ਅਵੇ ਪਾੜੀਏ ਨਾ ਜੋੜੀਆਂ ਵਸਲ ਵੇ ਖੀ ਜੀਏ ਨਾ ਅੱਡਕਾਰ ਰੀ ਜੀਏ ਨਾ ਇੱਕ ਹੋਈਆਂ ਜਿੰਦੀਆਂ ਦੀਆਂ ਹੁੰਦੀਆਂ ਨੇ ਉਹ ਕੋੜੀਆਂ ਵਿਥ ਵਾਲੇ ਜੱਗ ਵਿੱਚ ਵਿਥਾਂ ਪਈਆਂ ਚੱਪੇ ਚੱਪੇ ਅੱਡ ਅੱਡ ਸਭ ਕੋਈ ਜੋੜੀਆਂ ਨਹੀਂ ਥੋੜੀਆਂ ਵਿਥਾਂ ਮੇਟੀ ਕੋ ਹੋਏ ਉਹਨਾਂ ਵੇਖ ਰੀਜਣਾ ਵੇ ਬਾਹੀਂ ਗਲੇ ਲਿਪਟੀਆਂ ਨਾ ਚਾਹੀਏ ਕਦੇ ਤੋੜੀਆਂ